हाँ जी, सत श्री अकाल जी सारिया नू। की हाल चाल है तुहाडा सारिया दा? असीस दे भाई दर्शन कर लो बैठी आ, है ना। तो उम्मीद करदा तुसी सारे वधिया होवोगे ते तंदुरुस्त होवोगे। सो अज आपां चले सीगे किते ते ग्रोसरी लैणी चले सीगे, होर आपां किथे जाणा, ते नाल दो चार होर काम करने सीगे। ते पर सवेर दा बाहर बहुत ज़्यादा मीह पई जांदा सीगा, ते इसे करके असी किते बाहर निकल नहीं सके। ते हाँ जी शिशु, हाँ जी हाँ जी, कैसे हो? हैलो कर दो सब नूं। सो गड्डी दे विचों बाहर आन लग गई आ। तो गल करनी अज दी वीडियो दे विच के अपने पेरेंट्स जदों इंडिया तो आउंदे आ ना, कैनेडा आउंदे आ, की हुंदा वी उत्थे वी अपने कई बारी पेरेंट्स ये कह देंदे आ वी सानू जल्दी जल्दी कैनेडा बुला लो, है ना। जां कई वारी अपने रिश्तेदार उत्थे कहिंदे हुंदे आ वी तुहाडे बच्चे तां हुण बाहर चल गए, तुसीं इत्थे की करदे हो, तुसीं वी बाहर चल जाओ, है ना। गल ये आ वी बाहर तां चल आउणा ही हुंदा उहनां ने, है ना। उन्हां दा खर्चा हुंदा इत्थे, जेकर पेरेंट्स इत्थे आ जाण, है ना, उन्हां नूं रखण दा खर्चा, होर बहुत सारे खर्चे हुंदे आ। सो अज दी वीडियो दे विच आपां तुहानूं ओह खर्चे दस्सांगे वी पेरेंट्स नूं जेकर आपां इत्थे कैनेडा बुलाउणा आपां नूं की अरेंजमेंट करने पैंदे उन्हां दे लई। स्टूडेंट वीजे ते उह तां 6 महीने तां रही सकदे हुंदे आ ना, पर डिपेंड करदा हुंदा वी उन्हां ने किन्ने महीने रहिणा। सो सारा तुहानूं अज खर्चा दस्सांगे वी किन्ना उन्हां दा खर्चा आउंदा, तां कि पेरेंट्स जरूर इह वीडियो नूं देखण, है ना, उन्हां नूं वी पता लगे वी जेकर असीं जाणे आ कि साडा बच्चा सारे खर्चे अफोर्ड कर सकदा। क्योंकि कई वारी इदां हुंदा जिवें स्टूडेंट कोई हुंदा इत्थे अजे, उह आपदे खर्चे नहीं पूरे चक रिहा हुंदा, ते पिछे कई वारी पेरेंट्स आ जांदे आ, फिर उन्हां दे खर्चे वी चक्कणे पैंदे आ। ते कई वारी इदां वी हुंदा ना, इत्थे मैं बहुत देखिया वी किसे ने आपदे पेरेंट्स नूं बुलाया सीगा, ते खर्चे ज़्यादा होण करके महीना की रख्या उहनूं, उहनां नूं वापस तोरता। सो आ चीज़ा होंदिया ने। सो ये वीडियो देख के थोड़ा अंदाजा आजूगा भी थोनों तुहाडा किन्ना खर्चा आऊगा इत्थे जेकर तुसी विजिट करना, अपने बच्चों को विजिट करना। तो बाकी डिपेंड करता भी थोड़े बच्चे स्टूडेंट है कि वर्क परमिट से अपना घर है या की नहीं, है ना। सारा कुछ अज की वीडियो के आप डिस्कस करा, वीडियो पसंद आऊगी थोनों, तो आप पहले थोड़े बहुत काम कर लिए तो फिर नाल नाल करा कुछ गल्लां बातें। हाउ आर यू, किवें आ, ओए की करदा सी? ये सारा दिन सप्प जिहनूं फड़ी रखदी है, बस इन्हें खेडी रहिंदी आ, इहनूं होर खेडां लिया के देनी आ हजे, ते पर इहनूं पता नहीं वी ये इहनूं की चीज़ां पसंद आ। हाँ सुणिया, हाए की हो गया, की हो गया तैनूं? अच्छा, सो जी पवन एक्चुअली बाहर कितें गई सीगी स्टोर ते, उहनूं काम जिहा सी, ते असीं दोनों बैठे ते वेट कर रहे सी असीं। हाँ जी, सो मैं भी आ गई सीगी, ते सुख ने मैनूं दस्सिया कि व्लॉग ऑलरेडी स्टार्ट हो चुकिया वा, ते मैं थोनूं दस दिए कि सब तो पहला माँ प्यो दा खर्चा केड़ा हुंदा वा। सो चाहे आपां इंडिया तो जिन्ने मर्जी तकड़े होईए, है ना, ते चाहे घर दे अगे जिन्ने मर्जी पैसे होण, पर घर दे दी जिहड़ी कैनेडा आउण दी पहली टिकट आ उह 90% तां जिहड़े आ बच्चे ही करवाउंदे आ। 10% ਮਾਂ ਪਿਓ ਕਹਿੰਦੇ ਹੁੰਦੇ ਕਿ ਚੱਲ ਪੁੱਤ ਕੋਈ ਨਾ ਅਸੀਂ ਕਰਵਾ ਲੈਂਦੇ ਆ। ਉਹਦਾ ਕਾਰਨ ਪਤਾ ਕੀ ਆ? ਉਹਦਾ ਕਾਰਨ ਇਹ ਹੁੰਦਾ ਵੀ ਹਰੇਕ ਬੱਚਾ ਇਹ ਕਹਿੰਦਾ ਹੁੰਦਾ ਵੀ ਮੈਂ ਹੁਣ ਆਪਦੇ ਪੈਰਾਂ ਤੇ ਖੜਾ ਹੋ ਗਿਆ, ਤੇ ਵੀ ਮੈਂ ਥੋੜੀਆਂ ਟਿਕਟਾਂ ਕਰਵਾਉਂਗਾ ਜਾਂ ਤੁਹਾਡਾ ਖਰਚਾ ਮੈਂ ਝੱਲੂਗਾ, ਇਹ ਕਾਰਨ ਹੁੰਦਾ। ਸੋ ਪਹਿਲਾ ਖਰਚਾ ਹੋ ਗਿਆ ਟਿਕਟ ਦਾ। ਸੋ ਬਾਕੀ ਵੀ ਬਹੁਤ ਖਰਚੇ ਆ, ਤੁਸੀਂ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਇੱਕ ਜਿਹੜਾ ਮੇਨ ਖਰਚਾ ਹੁੰਦਾ ਜਿਹਦਾ ਸ਼ਾਇਦ ਆਪਣੇ ਮਾਂ ਪਿਓ ਨੂੰ ਵੀ ਨਹੀਂ ਪਤਾ ਹੁੰਦਾ ਤੇ ਆਪਾਂ ਵੀ ਨਹੀਂ ਸੋਚਦੇ, ਉਹ ਆਪਾਂ ਤੁਹਾਡੇ ਨਾਲ ਐਂਡ ਤੇ ਡਿਸਕਸ ਕਰਾਂਗੇ। ਹੁਣ ਚੱਲਦੇ ਆ ਵਾਲਮਾਰਟ, ਅਸੀਂ ਜਾਣਾ ਤਾਂ ਸਵੇਰ ਦਾ ਸੀ, ਸਵੇਰ ਦਾ ਮੀਂਹ ਪੈ ਰਿਹਾ ਸੀ, ਘਰੋਂ ਨਿਕਲ ਨਹੀਂ ਹੋਇਆ, ਤੇ ਕੱਲ ਨੂੰ ਨਗਰ ਕੀਰਤਨ ਆ ਟੋਰਾਂਟੋ ਦੇ, ਸਾਡਾ ਵਿਚਾਰ ਸੀਗਾ ਕਿ ਸ਼ਾਇਦ ਅਸੀਂ ਉੱਥੇ ਜਾਈਏ। ਸੋ ਅਸੀਂ ਸੋਚਿਆ ਕਿ ਅਸੀਂ ਅੱਜ ਹੀ ਜਿਹੜੀ ਗਰੋਸਰੀ ਵਗੈਰਾ ਵਾ ਉਹ ਬਾਏ ਕਰ ਲੈਂਦੇ ਹਾਂ, ਕਿਉਂਕਿ ਫਿਰ ਕੱਲ੍ਹ ਟਾਈਮ ਨਹੀਂ ਲੱਗਣਾ। ਸੋ ਮਿਲਦੇ ਆ ਤੁਹਾਨੂੰ ਗਰੋਸਰੀ ਦੀ ਸ਼ੋਪਿੰਗ ਕਰਕੇ। ਅਸੀਂ ਇਸ ਲਈ ਇੱਕ ਝੂਲਾ ਵੀ ਲੈਣਾ, ਇਹਨੇ ਸਾਨੂੰ ਬਹੁਤ ਤੰਗ ਕੀਤਾ ਪਿਆ ਵਾ, ਕਿਉਂਕਿ ਇਹਦੇ ਜਿਹੜੇ ਪੁਰਾਣੇ ਖਿਡੌਣੇ ਆ ਉਹਨਾਂ ਤੋਂ ਬੋਰ ਹੋ ਚੁੱਕੀ ਆ, ਸੋ ਇਹਨੂੰ ਵੀ ਕੁਛ ਲੈ ਕੇ ਦਿੰਦੇ ਹਾਂ, ਤੇ ਮਿਲਦੇ ਆ ਤੁਹਾਨੂੰ ਥੋੜ੍ਹੇ ਟਾਈਮ ਤੱਕ। ਸੋ ਪਹਿਲਾ ਖਰਚਾ ਟਿਕਟ ਦਾ ਜਿਵੇਂ ਤੁਹਾਨੂੰ ਪਵਨ ਨੇ ਦੱਸਤਾ, ਉਸ ਤੋਂ ਬਾਅਦ ਵਾਲਾ ਜਿਹੜਾ ਖਰਚਾ ਆਉਂਦਾ ਉਹ ਆਉਂਦਾ ਰਹਿਣ ਦਾ। ਹੁਣ ਇੱਥੇ ਕਿਸੇ ਦੇ ਆਪਦੇ ਘਰ ਤਾਂ ਹੈ ਨਹੀਂ ਗੇ, ਸਾਰੇ ਬੰਦੇ ਕਿਰਾਏ 'ਤੇ ਰਹਿੰਦੇ ਹੈਗੇ, ਅਤੇ ਇੱਥੋਂ ਤੱਕ ਜਿਨ੍ਹਾਂ ਨੂੰ 5-6 ਸਾਲ ਹੋ ਗਏ ਉਹ ਵੀ ਹਜੇ ਕਿਰਾਏ 'ਤੇ ਰਹੀ ਜਾਂਦੇ ਆ, ਕਿਉਂਕਿ ਘਰ ਅਫੋਰਡ ਨਹੀਂ ਹੁੰਦੇ। ਸੋ ਜਦੋਂ ਆਪਣੇ ਪੇਰੈਂਟਸ ਆ ਜਾਂਦੇ ਆ ਉਹਨਾਂ ਦੇ ਲਈ ਜਾਂ ਤਾਂ ਫਿਰ ਆਪਣੇ ਇੱਕ ਸੈਪਰੇਟ ਰੂਮ ਲੈਣਾ ਪੈਂਦਾ, ਠੀਕ ਆ, ਜਾਂ ਫਿਰ ਇਹ ਹੁੰਦਾ ਵੀ ਜੇ ਆਪਾਂ 1-bedroom ਬੇਸਮੈਂਟ ਆਪਣੇ ਕੋਲ ਉੱਥੇ ਆਪਾਂ ਰਹਿ ਰਹੇ ਹਾਂ ਤਾਂ ਆਪਾਂ ਉੱਥੇ ਹੀ ਉਹਨਾਂ ਨੂੰ ਐਡਜਸਟ ਕਰਨਾ, ਫਿਰ ਜਿਹੜਾ ਆਊਨਰ ਆ ਉਹ ਤੁਹਾਡੇ ਪੈਸੇ ਵਧਾ ਦਿੰਦਾ। ਸੋ ਜੇਕਰ ਤੁਸੀਂ 1-bedroom ਦੇ ਵਿੱਚ ਆਪਣੀ ਬੇਸਮੈਂਟ ਲਈ ਹੋਈ ਆ, $1200 ਦੀ ਬੇਸਮੈਂਟ ਆ,
ਤਾਂ ਫਿਰ ਉਹਦਾ ਕਿਰਾਇਆ ਉਹਨੇ 1500 ਕਰ ਦੇਣਾ ਪਲੱਸ ਯੂਟੀਲਿਟੀ, ਮਤਲਬ ਕਿ ਤੁਹਾਡਾ $400-500 ਐਕਸਟਰਾ ਖਰਚਾ ਜਿਹੜਾ ਉਹ ਆ ਜਾਣਾ ਜਦੋਂ ਤੁਹਾਡੇ ਪੇਰੈਂਟਸ ਇੱਥੇ ਆ ਗਏ। ਸਾਡੀ ਕੁੜੀ ਪਿੱਛੇ ਰੌਲਾ ਪਾਈ ਜਾਂਦੀ ਆ, ਉਹ ਕਹਿੰਦੀ ਹੈ ਵੀ ਮੈਨੂੰ ਸੀਟ ਦੇ ਵਿੱਚੋਂ ਬਾਹਰ ਕੱਢੋ, ਪਰ ਹੁਣ ਇੱਥੋਂ ਦੇ ਕਾਨੂੰਨ ਇੱਦਾਂ ਦੇ ਆ ਵੀ ਤੁਸੀਂ ਬੱਚੇ ਨੂੰ ਸੀਟ ਦੇ ਵਿੱਚੋਂ ਬਾਹਰ ਕੱਢ ਨਹੀਂ ਸਕਦੇ ਜਦੋਂ ਤੁਸੀਂ ਗੱਡੀ ਡਰਾਈਵ ਕਰਦੇ ਹੋਵੋ। ਉਹ ਸਟਰੋਲਰ 'ਚ ਵੀ ਨਹੀਂ ਬਹਿੰਦੀ। ਹੁਣ ਜੇ ਅਸੀਂ ਵਾਲਮਾਰਟ ਦੇ ਵਿੱਚ ਗਰੋਸਰੀ ਲੈ ਕੇ ਆਏ, ਉਹ ਸਟਰੋਲਰ 'ਚੋਂ ਵੀ ਕਹਿੰਦੀ ਮੈਨੂੰ ਬਾਹਰ ਲੈ ਕੇ ਜਾਓ, ਹੁਣ ਬਾਹਰ ਕੱਢੋ, ਮੈਨੂੰ ਗੋਦੀ ਚੱਕੋ। ਹੁਣ ਇੱਦਾਂ ਹੁੰਦਾ ਵੀ ਇੱਥੇ ਆਪਾਂ ਨੂੰ ਥੋੜ੍ਹਾ ਜਿਹਾ ਬੱਚੇ ਦੀ ਸੇਫਟੀ ਰੱਖਣੀ ਪੈਂਦੀ ਹੈਗੀ। ਚਲੋ, ਦੂਸਰਾ ਆਪਾਂ ਗੱਲ ਕਰ ਰਹੇ ਸੀਗੇ ਪੇਰੈਂਟਸ ਦੇ ਖਰਚੇ ਦੀ, ਹੈ ਨਾ। ਸੋ ਇੱਕ ਤਾਂ ਤੁਹਾਨੂੰ ਅਕੋਮੋਡੇਸ਼ਨ ਦਾ ਦੱਸਤਾ, ਉਸ ਤੋਂ ਜਿਹੜਾ ਨੰਬਰ 3 'ਤੇ ਜਿਹੜਾ ਖਰਚਾ ਉਹਨਾਂ ਦਾ ਆਉਂਦਾ, ਜਿਵੇਂ ਗਰੋਸਰੀ ਦਾ ਖਰਚਾ, ਖਾਣ ਪੀਣ ਦਾ ਵੱਧ ਜਾਂਦਾ ਹੁੰਦਾ, ਹੈ ਨਾ। ਹੁਣ ਓਬਵੀਅਸਲੀ ਗੱਲ ਆ ਕਿ ਆਪਣੇ ਮਾਂ ਪਿਓ ਆ ਗਏ ਅਤੇ ਆਪਾਂ ਉਹਨਾਂ ਨੂੰ ਰੋਟੀ ਪਾਣੀ ਤਾਂ ਦੇਣਾ ਹੀ ਹੁੰਦਾ ਹੈਗਾ, ਹੈ ਨਾ। ਸੋ ਫਿਰ ਆਪਣਾ ਉਹ ਵੀ ਖਰਚਾ ਜਿਹੜਾ ਵੱਧ ਹੈਗਾ, ਤੁਸੀਂ ਲਾ ਲਓ ਵੀ ਮਿਨੀਮਮ ਵੀ ਤੁਸੀਂ ਜੇ ਲਾ ਕੇ ਚੱਲੋ $150-200 ਤੁਹਾਡਾ ਮਹੀਨੇ ਦਾ ਗਰੋਸਰੀ ਦਾ ਖਰਚਾ ਵੀ ਆ ਜਾਂਦਾ। ਗਰੋਸਰੀ ਦਾ ਖਰਚਾ ਤਾਂ ਚਲੋ ਫਿਰ ਵੀ ਜਦੋਂ ਘਰ ਦੇ ਇੱਥੇ ਆਉਂਦੇ ਆ ਉਦੋਂ ਵੱਧਦਾ ਵਾ, ਪਰ ਜਦੋਂ ਉਹਨਾਂ ਨੇ ਆਉਣਾ ਹੁੰਦਾ ਸੀ ਸਭ ਤੋਂ ਪਹਿਲਾਂ ਆਪਾਂ ਨੂੰ ਉਹਨਾਂ ਦੇ ਲਈ ਗੱਦਾ ਜਾਂ ਬੈੱਡ ਜਾਂ ਮੰਜਾ ਕੁਛ ਵੀ ਲੈਣਾ ਪੈਂਦਾ। ਹਾਂ, ਮੇਨ ਚੀਜ਼ ਇਹ ਹੁੰਦੀ ਆ ਵੀ ਆਪਾਂ ਐਜ਼ ਏ ਸਟੂਡੈਂਟ ਆਪਾਂ ਦਾ ਗੱਦਾ ਹੁੰਦਾ, ਛੋਟਾ ਹੁੰਦਾ, ਹੈ ਨਾ। ਪਰ ਜਦੋਂ ਪੇਰੈਂਟਸ ਆ ਜਾਂਦੇ ਆ ਕਿ ਫਿਰ ਆਪਾਂ ਨੂੰ ਜ਼ਿਆਦਾ ਉਹਨਾਂ ਦੇ ਲਈ ਡਬਲ ਬੈੱਡ ਲੈਣਾ ਪੈਂਦਾ ਜਾਂ ਮੰਜੇ ਲੈਣੇ ਪੈਂਦੇ ਆ, ਫਿਰ ਉਹਦਾ ਵੀ ਖਰਚਾ ਆਪਾਂ ਨੂੰ ਆਉਂਦਾ ਗਾ। ਘੱਟੋ ਘੱਟ ਜੇ ਹੁਣ ਗੱਦਾ ਲੈਣਾ ਇੱਥੇ $250-300 ਦਾ ਤੁਹਾਡਾ ਉਹ ਮੈਟਰਸ ਆਉਂਦਾ ਗਾ, ਹੈ ਨਾ। ਫਿਰ ਉਹ ਵੀ ਤੁਹਾਨੂੰ ਲੈਣਾ ਪੈਂਦਾ ਗਾ, ਅਤੇ ਉਹ ਆਪਾਂ ਕਈ ਵਾਰੀ ਬਾਹਲੇ ਪੈਸੇ ਨਹੀਂ ਖਰਚਦੇ। ਆਪਾਂ ਨੂੰ ਇਹ ਹੁੰਦਾ ਵੀ ਪੇਰੈਂਟਸ ਨੇ 2-4 ਮਹੀਨੇ ਰਹਿ ਕੇ ਚੱਲ ਜਾਣਾ ਗਾ, ਅਤੇ ਆਪਾਂ ਕਈ ਵਾਰੀ ਯੂਜ਼ਡ ਵੀ ਆਪਾਂ ਲੈ ਸਕਦੇ ਹੁੰਦੇ ਹਾਂ ਕਿ ਵੀ ਆਪਾਂ ਨੂੰ ਨਵਾਂ ਨਾ ਲਈਏ, ਹੈ ਨਾ। ਫਿਰ ਵੀ ਉਹ ਵੀ $100-150 ਘੱਟ ਤੋਂ ਘੱਟ ਆਉਂਦਾ ਨਹੀਂ ਹੈਗਾ। ਸੋ ਇੱਕ ਇਹ ਖਰਚਾ ਆ ਜਾਂਦਾ। ਅਤੇ ਅੱਜ ਕੱਲ੍ਹ ਤਾਂ ਫਰਨੀਚਰ ਦੇ ਪ੍ਰਾਈਸ, ਮੈਟਰਸ ਦੇ ਪ੍ਰਾਈਸ ਜਿਹੜੇ ਆ ਵਧੇ ਪਏ ਆ, ਬਹੁਤ ਜ਼ਿਆਦਾ ਮਹਿੰਗੇ ਹੋਏ ਪਏ ਆ। ਸੋ ਇਹ ਵੀ ਇੱਕ ਮੇਨ ਖਰਚਾ ਹੁੰਦਾ ਵਾ। ਸੋ ਅਗਲਾ ਖਰਚਾ ਆਪਾਂ ਤੁਹਾਨੂੰ ਥੋੜੀ ਦੇਰ ਤੱਕ ਦੱਸਦੇ ਹਾਂ, ਉਹ ਆਪਾਂ ਅਗਲੇ ਸਟੋਰ ਤੇ ਜਾ ਕੇ ਮਿਲਦੇ ਹਾਂ, ਫਿਰ ਉੱਥੇ ਆਪਾਂ ਤੁਹਾਨੂੰ ਦੱਸਦੇ ਹਾਂ। ਜੀ, ਘਰੇ ਆ ਗਏ ਸੀਗੇ ਤੇ ਸਮਾਨ ਰੱਖੀ ਜਾਂਦੇ ਸੀਗੇ, ਪਵਨੇ ਟਿੰਡੂ ਨੀਚੇ ਛੱਡਤੀਆਂ। ਸੋ ਆਹ ਅਸੀਂ ਪੰਜਾਬੀ ਸਬਜ਼ੀਆਂ ਲਿਆਉਣੇ ਹੁੰਦੇ ਹਨ, ਪੰਜਾਬੀ ਬਾਜ਼ਾਰ ਤੋਂ ਹੀ ਮਿਲਦੀਆਂ, ਹੋਰ ਨਹੀਂ ਕਿਤੋਂ ਮਿਲਦੀਆਂ। ਬਹੁਤੇ ਲੋਕ ਕੈਨੇਡਾ ਦੇ ਜਿਹੜੇ ਆ ਉਹ ਐਗਰੀ ਕਰਨਗੇ, ਹੈ ਨਾ, ਵੀ ਇੱਥੇ ਖਾਣ ਨੂੰ ਸਬਜ਼ੀਆਂ ਸਿਰਫ ਆਹੀ ਨੇ, ਹੋਰ ਕੁਛ ਨਹੀਂ ਮਿਲਦਾ। ਗੋਭੀ ਲਿਆਓ, ਭਿੰਡੀਆਂ ਲਿਆਓ, ਬੈਂਗਣ ਲਿਆਓ, ਗਾਜਰਾਂ ਲਿਆਓ, ਬਸ ਆਹੀ ਕੁਛ ਹੀ ਚੱਲਦਾ। ਤੇ ਜਿਵੇਂ ਆਪਾਂ ਖਰਚੇ ਦੀ ਗੱਲ ਕਰ ਰਹੇ ਸੀਗੇ, ਉਸ ਤੋਂ ਬਾਅਦ ਰਹਿਣ ਸਹਿਣ ਦਾ ਖਰਚਾ ਨਾਲ ਮੈਟਰਸ ਦਾ ਖਰਚਾ ਉਹ ਤੁਹਾਨੂੰ ਦੱਸਤਾ ਸੀਗਾ। ਫਿਰ ਖਰਚਾ ਆਉਂਦਾ ਮੇਨ ਉਹਨਾਂ ਦਾ ਇੰਸ਼ੋਰੈਂਸ ਦਾ। ਹੁਣ ਖਰਚਾ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਸੀਗਾ ਕਿ ਕਿਹੋ ਜਿਹਾ ਖਰਚਾ ਵਾ, ਜਿਹੜਾ ਮਾਂ ਪਿਓ ਨੂੰ ਤਾਂ ਪਤਾ ਹੀ ਨਹੀਂ ਹੁੰਦਾ। ਈਵਨ ਆਲ ਜੇ ਤੁਸੀਂ ਇੰਡੀਆ ਤੋਂ ਆਪਣੇ ਕਿਸੇ ਵੀ ਰਿਸ਼ਤੇਦਾਰ ਨੂੰ ਵਿਜ਼ਟਰ ਵੀਜ਼ੇ ਤੇ ਬੁਲਾਉਂਦੇ ਆ, ਉਹ ਬੰਦੇ ਨੂੰ ਵੀ ਐਂ ਲੱਗਦਾ ਹੁੰਦਾ ਵਾ ਕਿ ਮੈਂ ਰੈਂਟ ਰੁੰਟ ਤਾਂ ਭਰਨਾ ਨੀ, ਕਿਉਂਕਿ ਘਰ ਹੈਗਾ ਵਾ, ਖਾਣ ਪੀਣ ਦਾ ਵੀ ਹੋਜੂ। ਉਹ ਬੰਦਾ ਵੀ ਇੰਸ਼ੋਰੈਂਸ ਦਾ ਨਹੀਂ ਸੋਚਦਾ। ਸੋ ਇੰਸ਼ੋਰੈਂਸ ਦਾ ਕੀ ਮਤਲਬ ਹੁੰਦਾ ਗਾ ਕਿ ਬਹੁਤੇ ਲੋਕਾਂ ਨੂੰ ਚੱਲ ਪਤਾ ਵੀ ਹੋਊਗਾ ਵੀ ਇੰਡੀਆ ਦੇ ਵਿੱਚ ਤਾਂ ਆਪਾਂ ਇੰਸ਼ੋਰੈਂਸ ਕਰਾਉਂਦੇ ਨਹੀਂ, ਚਲੋ ਡਾਕਟਰ ਕੋਲ ਜਾਂਦੇ ਹਾਂ ਆਪਾਂ ਪੈਸੇ ਪੇ ਕਰਦੇ ਹਾਂ। ਸੋ ਜੇਕਰ ਇੱਥੇ ਤੁਸੀਂ ਸਿੱਕ ਹੋ ਜਾਂਦੇ ਹੋ, ਕੋਈ ਬਿਮਾਰੀ ਸ਼ਮਾਰੀ ਆ ਗਈ ਆ, ਕਿਤੇ ਸਿਰ ਦੁਖਣ ਲੱਗ ਗਿਆ, ਬੁਖਾਰ ਚੜ੍ਹ ਗਿਆ, ਤੁਸੀਂ ਡਾਕਟਰ ਕੋਲ ਜਾਣਾ, ਤਾਂ ਇੱਕ ਵਾਰ ਡਾਕਟਰ ਕੋਲ ਜਾਣ ਦਾ ਇਕੱਲੀ ਡਾਕਟਰ ਦੀ ਫੀਸ $150 ਆ ਗਈ, ਅਤੇ ਉਸ ਤੋਂ ਉੱਪਰ ਜੇਕਰ ਕੋਈ ਮੈਡੀਸਨ ਦੇ ਦੀ, ਇਹ ਹੈਗਾ ਕਲੀਨਿਕ 'ਤੇ ਜਾਣ ਦਾ। ਜੇ ਤੁਹਾਨੂੰ ਕਿਤੇ ਹੋਸਪਿਟਲ ਜਾਣਾ ਪੈ ਗਿਆ, ਕਿਤੇ ਤੁਹਾਡੀ ਐਮਰਜੈਂਸੀ ਆ ਗਈ, ਹੈ ਨਾ, ਕਿਤੇ ਹੋਸਪਿਟਲ 'ਚ ਐਡਮਿਟ ਹੋਣਾ ਪੈ ਗਿਆ, ਤਾਂ ਫਿਰ ਤਾਂ ਤੁਸੀਂ ਕਹਿ ਲਓ ਵੀ 5,000, 7,000, 8,000, 10,000, 15,000, 35,000, ਪਤਾ ਨਹੀਂ ਕਿੰਨੇ ਕੁ ਹਜ਼ਾਰ ਡਾਲਰ ਤੁਹਾਡੇ ਲੱਗ ਸਕਦੇ ਆ। ਜਿਵੇਂ ਅਸੀਂ ਇੱਕ ਸ਼ਾਰਟ ਵੀਡੀਓ ਵੀ ਪਾਈ ਸੀਗੀ ਜਿਹਦੇ ਵਿੱਚ ਅਸੀਂ ਦੱਸਿਆ ਸੀਗਾ ਕਿ ਇੱਕ ਸਟੂਡੈਂਟ ਸੀਗਾ ਜਿਹਦੀ ਕਾਲਜ ਇੰਸ਼ੋਰੈਂਸ ਖਤਮ ਹੋ ਗਈ ਸੀਗੀ, ਤੇ ਉਹਨੇ ਕੋਈ ਬਾਹਰੋਂ ਇੰਸ਼ੋਰੈਂਸ ਨਹੀਂ ਸੀ ਕਰਵਾਈ, ਪਤਾ ਵੀ ਨਹੀਂ ਸੀ, ਹੈ ਨਾ, ਬਹੁਤ ਲੋਕਾਂ ਨੂੰ ਨਹੀਂ ਪਤਾ ਹੁੰਦਾ, ਤੇ ਉਹਨੂੰ ਕੁਛ ਦਿਨ ਹਸਪੀਟਲ ਰਹਿਣਾ ਪਿਆ, ਤੇ ਉਹਦਾ ਬਿੱਲ ਬਣਿਆ ਸੀ $1,00,000 $1,23,000 ਸੋ ਇੰਸ਼ੋਰੈਂਸ ਦੇ ਵਿੱਚ ਕੀ ਹੁੰਦਾ ਵੀ ਜੇ ਤਾਂ ਤੁਹਾਡੇ ਪੇਰੈਂਟਸ 50 ਸਾਲ ਤੋਂ ਘੱਟ ਨੇ, ਫਿਰ ਤੁਸੀਂ $50,000 ਦੀ ਕਵਰੇਜ ਲੈ ਸਕਦੇ ਹੋ। ਉਹਦੇ ਵਿੱਚ ਤੁਸੀਂ ਉਹਨਾਂ ਦੇ ਮਸਾਂ 50, 55, 60 ਡਾਲਰ ਉਹਨਾਂ ਦੇ ਆਉਣੇ ਨੇ, ਅਤੇ ਜੇਕਰ ਤੁਹਾਡੇ ਪੇਰੈਂਟਸ ਦੀ ਏਜ਼ 55-60 ਸਾਲ ਤੋਂ ਉੱਪਰ ਆ ਗਈ, ਹੈ ਨਾ, ਫਿਰ ਹਮੇਸ਼ਾ $1,00,000 ਦੀ ਕਵਰੇਜ ਲੈ ਕੇ ਚੱਲੋ, ਕਿਉਂਕਿ ਇਹ ਆਪਣੀ ਜਦੋਂ ਪੇਰੈਂਟਸ ਦੀ ਏਜ਼ ਵੱਧ ਜਾਂਦੀ ਆ ਤਾਂ ਉਹਨਾਂ ਦੇ ਚਾਂਸਿਸ ਬਿਮਾਰ ਹੋਣ ਦੇ ਜ਼ਿਆਦਾ ਹੁੰਦੇ ਨੇ। ਦੂਜੀ ਗੱਲ ਇੱਥੇ ਆ ਕਿ ਮੌਸਮ ਚੇਂਜ ਹੁੰਦਾ, ਇਨਵਾਇਰਮੈਂਟ ਚੇਂਜ ਹੁੰਦਾ, ਠੰਡ ਜ਼ਿਆਦਾ ਹੁੰਦੀ ਆ, ਇਸ ਚੀਜ਼ ਕਰਕੇ ਜਦੋਂ ਆਪਣੇ ਪੇਰੈਂਟਸ ਇੱਥੇ ਆਉਂਦੇ ਨੇ ਕਈ ਵਾਰੀ ਉਹ ਜਲਦੀ ਜਿਹੜੇ ਆ ਬਿਮਾਰ ਹੋ ਜਾਂਦੇ ਨੇ। ਸੋ ਇਸੇ ਕਰਕੇ ਇਹਨਾਂ ਚੀਜ਼ਾਂ ਦਾ ਖਾਸ ਜਿਹੜਾ ਧਿਆਨ ਰੱਖਿਓ। ਇਹ ਹੈਗੀ ਆ ਮੇਨ ਖਰਚੀ। ਕੀ ਹੁੰਦਾ ਵਾ ਕਿ ਬਹੁਤ ਲੋਕਾਂ ਦੇ ਮਨ ਦੇ ਵਿੱਚ ਜਾਂ ਬਹੁਤ ਮਾਂ ਪਿਓ ਦੇ ਮਨ ਦੇ ਵਿੱਚ ਇਹ ਹੁੰਦਾ, ਜਦੋਂ ਉਹਨਾਂ ਦੀ, ਪਹਿਲਾਂ ਮੈਂ ਆਪਣੇ ਫਰਿੱਜ ਬੰਦ ਕਰ ਲਵਾਂ, ਜਦੋਂ ਬੱਚੇ ਕੈਨੇਡਾ ਆ ਜਾਂਦੇ ਆ ਉਹਨਾਂ ਨੂੰ ਹੁੰਦੇ ਕਿ ਬੱਚੇ ਸਾਨੂੰ ਛੇਤੀ ਬੁਲਾ ਲੈਣ,
सारे खर्चिया तो ही डरते कई बार बच्चे नू टाइम ला के ऐदा मां प्यो नू बुलाने लगे ते कई बार की हुंदा वा कि सारे अपने मां प्यो नू एक बार मतलब बुला लेंदे आ ਤੇ ਉਹ ਟਾਈਟ ਹੋ ਜਾਂਦੇ ਆ। ਉਸ ਤੋਂ ਬਾਅਦ ਦੂਜੀ ਵਾਰ ਉਹਨਾਂ ਨੂੰ ਹੁੰਦੇ ਕਿ ਅਸੀਂ ਆਪਣਾ ਘਰ ਬਾਹਰ ਲੈ ਲਈਏ, ਅਸੀਂ ਘਰਦਿਆਂ ਨੂੰ ਉਦੋਂ ਹੀ ਬੁਲਾਈਏ। ਸੋ ਇਹਦੇ ਵਿੱਚ ਮੇਨ ਇਹ ਹੈਗਾ ਵੀ ਬਾਕੀ ਜਿਨ੍ਹਾਂ ਦਾ ਭਾਈ ਇੱਥੇ ਘਰ ਬਾਰ ਵੀ ਹੈਗਾ ਉਹਨਾਂ ਦਾ ਕੀ ਹੁੰਦਾ, ਇਕੱਲਾ ਘਰ ਦਾ ਖਰਚਾ ਨਹੀਂ ਆਉਂਦਾ ਵੀ ਰੈਂਟ ਦਾ ਖਰਚਾ ਨਹੀਂ ਆਉਂਦਾ, ਬਾਕੀ ਉਹਨਾਂ ਦੇ ਵੀ ਸੇਮ ਖਰਚੇ ਹੀ ਹੁੰਦੇ ਨੇ। ਬਾਕੀ ਹੋਰ ਖਰਚੇ ਭਾਈ ਜੇਕਰ ਤੁਹਾਡੇ ਪੇਰੈਂਟਸ ਹੁਣ ਇੱਥੇ ਆਉਣਗੇ ਹਨਾ, ਉਹਨਾਂ ਨੂੰ ਤੁਸੀਂ ਘੁਮਾਓ ਫਿਰਾਉਂਗੇ ਵੀ ਹਨਾ, ਤੇ ਕਿਤੇ ਘੁਮਾਉਣ ਫਿਰਾਉਣ ਲੈ ਕੇ ਜਾਣਾ ਪੈ ਗਿਆ, ਉੱਥੋਂ ਦੀਆਂ ਟਿਕਟਾਂ ਆ ਗਈਆਂ, ਫਿਰ ਤੁਸੀਂ ਉਹਨਾਂ ਨੂੰ ਕੋਈ ਕੱਪੜੇ ਵਗੈਰਾ ਲੈ ਕੇ ਦੇਣੇ ਨੇ, ਉਹ ਚੀਜ਼ਾਂ ਜਿਹੜੀਆਂ ਉਹ ਹਜੇ ਅੱਡ ਰਹਿ ਗਈਆਂ ਨੇ, ਇਹ ਮੇਨ ਖਰਚਾ ਗਾ, ਠੀਕ ਆ। ਸੋ ਜੇਕਰ ਤੁਸੀਂ ਆਪਣੇ ਪੇਰੈਂਟਸ ਨੂੰ ਇੱਥੇ ਬੁਲਾਉਣ ਜਾ ਰਹੇ ਹੋ ਤਾਂ ਪਹਿਲਾਂ ਆਪਣੀ ਕੁਛ ਸੇਵਿੰਗ ਕਰੋ। ਬਾਕੀ ਪੇਰੈਂਟਸ ਨੂੰ ਇੱਕ ਵੀਡੀਓ ਜ਼ਰੂਰ ਦੇਖਣੀ ਚਾਹੀਦੀ ਆ ਕਿਉਂਕਿ ਉਹਨਾਂ ਨੂੰ ਪਤਾ ਲੱਗੂਗਾ ਕਿ ਉਹਨਾਂ ਦੇ ਬੱਚਿਆਂ 'ਤੇ ਕਿੰਨਾ ਜਿਹੜਾ ਬੋਝ ਪੈ ਸਕਦਾ, ਅਤੇ ਬੱਚੇ ਤਾਂ ਹੀ ਬੁਲਾਉਣ ਹਨਾ ਵੀ ਜੇਕਰ ਉਹ ਅਫੋਰਡ ਕਰ ਸਕਦੇ ਆ। ਕਿ ਬਾਕੀ ਕਈ ਵਾਰੀ ਪੇਰੈਂਟਸ ਇੰਡੀਆ ਤੋਂ ਵਧੀਆ ਹੁੰਦੇ, ਸੈੱਟ ਬੈੱਟ ਹੁੰਦੇ ਆ, ਅਤੇ ਉਹ ਆਪਣਾ ਥੋੜ੍ਹਾ ਬਹੁਤ ਖਰਚਾ ਆਪ ਵੀ ਝੱਲ ਸਕਦੇ ਹੈਗੇ। ਸੋ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਵੀ ਪੇਰੈਂਟਸ ਨੂੰ ਜ਼ਰੂਰ ਪਤਾ ਲੱਗ ਜੇ ਵੀ ਭਾਈ ਉਹਨਾਂ ਦਾ ਖਰਚਾ ਇੱਥੇ ਕਿੰਨਾ ਹੁੰਦਾ, ਪਾਸੇ ਆਸੇ ਵਾਲਿਆਂ ਨੂੰ ਵੀ ਪਤਾ ਲੱਗ ਜੇ, ਅਤੇ ਐਜ਼ ਏ ਸਟੂਡੈਂਟ ਵੀ ਜੇਕਰ ਕੋਈ ਆਪਣੇ ਪੇਰੈਂਟਸ ਨੂੰ ਬੁਲਾਉਂਦਾ ਤਾਂ ਉਹਨੂੰ ਵੀ ਪਤਾ ਲੱਗ ਜੇ। ਸੋ ਸਾਡੀ ਕੁੜੀ ਭਾਈ ਹੈ ਹੁਣ ਗਈ ਆ ਉੱਠ ਸ਼ਿਸ਼ੂ ਓਏ। ਹਾਂਜੀ, ਸੋ ਇਸੇ ਨਾਲ ਹੀ ਵੀਡੀਓ ਦਾ ਕਰਦੇ ਆ ਐਂਡ, ਤੇ ਪਵਨ ਨੇ ਲਾਉਣਾ ਹੁਣ ਪੋਚਾ, ਅੱਜ ਮੇਰੀ ਵਾਰੀ ਨਹੀਂ ਹੈਗੀ, ਠੀਕ ਆ ਪਵਨ, ਪਰ ਮੈਂ ਸਵੇਰੇ ਲਾਤੇ ਸੀਗੇ, ਸੋ ਸਾਰੇ ਪੋਚੇ ਮੈਂ ਸਵੇਰੇ ਮੈਂ ਲਾਏ, ਤੇ ਹੁਣ ਮਾੜੀ ਮੋਟੀ ਸਫਾਈ ਪਵਨ ਕਰੂਗੀ। ਸੋ ਮੈਂ ਆਲਰੇਡੀ ਕਹਿਤਾ ਵੀ ਮਾਂ ਪਿਓ ਜ਼ਰੂਰ ਇਹ ਵੀਡੀਓ ਦੇਖਣ, ਪਰ ਇੱਕ ਚੀਜ਼ ਇਹ ਵੀ ਆ ਪਵਨ, ਮੈਂ ਤੈਨੂੰ ਟੋਕਦਾ ਹਨਾ ਵੀ ਭਾਈ ਸਾਡੇ ਘਰ ਤੁਸੀਂ ਨਾ ਕਿਹਾ ਵੀ ਹਨਾ ਵੀ ਅਸੀਂ ਤੁਹਾਨੂੰ ਸੁਣਾਇਆ ਹਨਾ, ਸਾਡੇ ਘਰ ਦੇ ਵੀ ਦੇਖਣ, ਇਹ ਸਾਰਿਆਂ ਵਾਸਤੇ ਆ ਵੀਡੀਓ, ਸਾਡੇ ਵੀ ਦੇਖਣ, ਲੋਕਾਂ ਦੇ ਵੀ ਦੇਖਣ, ਸਭ ਨੂੰ ਪਤਾ ਲੱਗੇ ਹਨਾ, ਕਿਉਂਕਿ ਇਹ ਨਹੀਂ ਅਸੀਂ ਕਹਿੰਦੇ ਕਿ ਹਾਂ ਵੀ ਬੱਚੇ ਹੁਣ ਬੋਲੂ ਕਿ ਇਹ ਵੀ ਕਹਿਣਗੇ ਕਿ ਲੈ ਮਾਂ ਪਿਓ ਨੇ ਤੁਹਾਨੂੰ ਕੈਨੇਡਾ ਭੇਜਿਆ, ਨਹੀਂ ਉਹ ਚੀਜ਼ ਹੈਗੀ ਆ, ਮਤਲਬ ਇਹਦਾ ਇਹ ਹੈਗਾ ਵੀ ਕਈ ਵਾਰੀ ਕਿਸੇ ਆਪਾਂ ਜਿਵੇਂ ਮਾਂ ਪਿਓ ਨੂੰ ਸਾਰੇ ਬੱਚੇ ਦੱਸਦੇ ਨਹੀਂ ਹੈਗੇ ਵੀ ਖਰਚਾ ਕਿੰਨਾ ਆਊਗਾ ਹਨਾ, ਵੀ ਕਹਿਣ ਦਾ ਮਤਲਬ ਵੀ ਇੱਕ ਜਿਹੜਾ ਪਰਦਾ ਗਾ ਹਨਾ ਉਹ ਮਤਲਬ ਕਿ ਖੁੱਲ ਜੇ ਹਨਾ, ਹਰੇਕ ਬੰਦੇ ਨੂੰ ਪਤਾ ਲੱਗ ਜੇ ਇਸ ਚੀਜ਼ ਦਾ, ਤੇ ਇਹੀ ਮਕਸਦ ਸੀਗਾ ਸਾਡਾ ਵੀਡੀਓ ਬਣਾਉਣ ਦਾ। ਸੋ ਆਪਾਂ ਵੀਡੀਓ ਨੂੰ ਕਰਦੇ ਹਾਂ ਐਂਡ, ਇੱਥੇ ਹੀ ਵੀਡੀਓ ਦਾ ਐਂਡ ਕਰਦੇ ਹਾਂ, ਇੱਥੇ ਹੀ ਜਲਦੀ ਮਿਲਦੇ ਨਵੇਂ ਵਲੌਗ ਦੇ ਨਾਲ, ਅਸੀਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਹਿੰਦੇ, ਪੁੱਤ ਪੁੱਤ ਤੂੰ ਸਤਿ ਸ਼੍ਰੀ ਅਕਾਲ ਕਹਿੰਦੇ ਕਰ, ਅਸੀਂ ਤਾਂ ਸਤਿ ਸ਼੍ਰੀ ਅਕਾਲ ਹੀ ਕਹਿ ਦਿੰਦੇ ਹਾਂ ਅਤੇ ਲੋਕ ਸਾਨੂੰ ਚੱਕ ਲੈਂਦੇ ਆ ਵੀ ਭਾਈ ਤੁਸੀਂ ਸਤਿ ਸ਼੍ਰੀ ਅਕਾਲ ਕਹਿੰਦੇ, ਅਤੇ ਚੱਲ ਅਸੀਂ ਕੁੜੀ ਨੂੰ ਸਤਿ ਸ਼੍ਰੀ ਅਕਾਲ ਕਹਿੰਦੇ ਹਾਂ, ਠੀਕ ਆ। ਸੋ ਜਲਦੀ ਮਿਲਾਂਗੇ ਨਵੀਂ ਵੀਡੀਓ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।